ਲੁਧਿਆਣਾ ਦੀ ਫਿਰੋਜ਼ਪੁਰ ਰੋਡ ਤੇ ਅੰਸਲ ਪਲਾਜ਼ਾ ਦੇ ਸਾਹਮਣੇ ਯੈਸ ਬੈਂਕ ਵਾਲੀ ਰੋਡ ਤੇ ਸੜਕ ਦੇ ਵਿਚਕਾਰ ਗਹਿਰਾ ਖੱਡਾ ਹੋ ਗਿਆ। ਇਹ ਘਟਨਾ 2 ਵਜੇ ਦੀ ਹੈ ਅਤੇ ਮਾਰਕੀਟ ਦੇ ਲੋਕਾਂ ਨੇ ਇਕੱਠੇ ਹੋ ਕੇ ਟ੍ਰੈਫਿਕ ਸੰਭਾਲਿਆ। ਇਹ ਸੜਕ ਫਿਰੋਜ਼ਪੁਰ ਤੋਂ ਡੀਐਮਸੀ ਹਸਪਤਾਲ ਜਾਣ ਵਾਲੀ ਐਂਟਰੀ ਪੁਆਇੰਟ ਹੈ। ਅੱਜ ਖੱਡਾ ਹੋਣ ਕਾਰਨ ਆਮ ਜਨਤਾ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਕਾਫੀ ਸਮੇਂ ਬਾਅਦ ਮੇਅਰ ਅਤੇ ਉਹਨਾਂ ਦੀ ਟੀਮ ਨੇ ਜਾਂਚ ਕੀਤੀ ਅਤੇ ਕਿਹਾ ਕਿ ਜਾਂਚ ਤੋਂ ਬਾਅਦ ਹੀ ਕਾਰਨ ਦਾ ਪਤਾ ਲੱਗੇਗਾ। ਲੁਧਿਆਣਾ ਤੋਂ ਬਿਊਰੋ ਰਿਪੋਰਟ ਬ੍ਰੇਕਿੰਗ ਨਿਊਜ਼ ਪੰਜਾਬ।